Hello students, today I will explain how to develop ideas for writing task 2. I have taken an example essay and I have wrote answer for it, and I will tell you in detail how to develop your ideas. First of all, keep in your mind what type of essay it is, both opinion essay, agree, disagree, advantages, disadvantages, and try to understand what the essay demands from you. Try to understand the deep analysis of the essay so you can develop your ideas. And keep in your mind, you need not to think about sublime ideas, high means like mighty ideas, difficult ideas. The simple ideas that come to your mind are enough, but the need is there. You must know how to develop those. You have to prove the reader that what you thought is the correct, and you must have a certain knowledge about your ideas so you can extend them into the paragraphs. So the example essay that I have taken here is, artists need a certain amount of freedom, sorry for the interruption, to develop their creativity. Means hun eh apan unna ne ek tarah di background deti ke je essay is about the artist and the freedom that they need. So apan the freedom topic nu leke itthe discuss karna, kyunki jo main unna ne puchhya about the freedom that artist need, ki unna nu honi chahindi hai ya nahi honi chahindi. So next, some people think means there must be a controversy among the people that they artists need a freedom or not, that artists should have total freedom to express any thoughts or ideas. Matlab unna kole freedom honi chahindi hai. Some people is sochde hai ki apne thoughts and ideas nu express karan de layi. To what extent do you agree and disagree? So it is agree and disagree essay. Mostly agree and disagree essay nu apan simply ye keh denne ha ki tusi bas do pp likh do agree point of view leke, that is simple enough. Jan disagree hona ta disagree de do pp. Ek hor bhi point of view a ki tusi agar agree ho rahe ho 2 bp agree de and 1 bp disagree de, to thode 3 body paragraph ho jange. So in the same way, agar tusi disagree ho rahe ho to tusi 2 bp disagree de bhi likh sakde ho, 1 agree da bhi likh sakde ho. But according to me, you can also write about agree point of view in bp number 1 and in bp number 2 about the disagree point of view. ਇਹਦੇ ਨਾਲ ਇਹ ਕੋਈ ਪੁਆਇੰਟ ਨਹੀਂ ਕੱਟ ਹੁੰਦੇ, ਠੀਕ ਹੈ, ਤੁਸੀਂ ਇਸ ਤਰ੍ਹਾਂ ਵੀ ਲਿਖ ਸਕਦੇ ਹੋ. ਬਟ ਦ ਰਿਕੁਆਇਰਮੈਂਟ ਇਹ ਹੈ ਕਿ ਤੁਹਾਨੂੰ ਆਪਣੇ ਆਈਡੀਆ ਨੂੰ ਡਿਵੈਲਪ ਕਰਨਾ ਆਉਣਾ ਚਾਹੀਦਾ. ਕਿ ਇੱਕ ਇਹ ਵੀ ਹੈ ਕਿ ਜੋ ਇੰਟਰੋਡਕਸ਼ਨ ਤੁਹਾਡੀ ਬਹੁਤ ਇੰਪੋਰਟੈਂਟ ਇਹਦੇ 'ਚ ਰੋਲ ਪਲੇ ਕਰਦੀ ਹੈ, ਕਿਉਂਕਿ ਇੰਟਰੋਡਕਸ਼ਨ ਤੋਂ ਹੀ ਜੋ ਰੀਡਰ ਹੈ ਉਹਨੂੰ ਆਈਡੀਆ ਹੋ ਜਾਂਦਾ ਕਿ ਤੁਸੀਂ ਐਸੇ ਦੇ ਜੋ BP1 ਹੈ BP2 ਉਹਦੇ 'ਚ ਕੀ ਲਿਖਣ ਜਾ ਰਹੇ ਹੋ, ਵਟ ਯੂ ਆਰ ਗੋਇੰਗ ਟੂ ਰਾਈਟ ਇਨ BP1 ਐਂਡ BP2. ਸੋ ਇੰਟਰੋਡਕਸ਼ਨ ਦੇ ਵਿੱਚ ਕੀ ਹੁੰਦਾ ਕਿ ਜਾਂ ਤਾਂ ਤੁਸੀਂ ਇੱਕ ਜਨਰਲ ਲਾਈਨ ਲਿਖਣੀ ਹੁੰਦੀ ਹੈ, ਜਿਵੇਂ ਹੁਣ ਇਹਦੇ 'ਚ ਆਰਟਿਸਟ ਬਾਰੇ ਆ, ਉਹਨਾਂ ਦੀ ਫਰੀਡਮ ਨੂੰ ਲੈ ਕੇ ਆ, ਠੀਕ ਹੈ. ਜਾਂ ਤੁਸੀਂ ਅਗਰ ਇਫ ਯੂ ਹੈਵ ਨੋ ਜਨਰਲ ਲਾਈਨ, ਯੂ ਕੈਨ ਜਸਟ ਰੀਫਰੇਸ ਦਾ ਸਟੇਟਮੈਂਟ. ਮਤਲਬ ਤੁਸੀਂ ਇਹ ਮੰਨ ਕੇ ਚੱਲਣਾ ਕਿ ਜੋ ਰੀਡਰ ਹੈ ਹੂ ਇਜ਼ ਗੋਇੰਗ ਟੂ ਰੀਡ ਯੋਰ ਐਸੇ, ਉਹਨੂੰ ਨਹੀਂ ਪਤਾ ਕਿ ਟੋਪਿਕ ਆ, ਤੁਸੀਂ ਉਹਨੂੰ ਟੋਪਿਕ ਆ ਜਿਹੜਾ ਉਹ ਰੀਇੰਟਰੋਡਿਊਸ ਕਰਵਾਉਣਾ. ਰੀਇੰਟਰੋਡਿਊਸ ਕਰਵਾਉਣ ਦੇ ਲਈ ਜਾਂ ਤੁਸੀਂ ਸਿਨੋਨਿਮ ਯੂਜ਼ ਕਰ ਸਕਦੇ ਹੋਗੇ, ਜਾਂ ਤੁਸੀਂ ਜੋ ਸੈਂਟੈਂਸ ਆਰਡਰ ਹੈ ਉਹਨੂੰ ਚੇਂਜ ਕਰ ਸਕਦੇ ਹੋ. ਮੀਨਸ ਜੇ ਅਗਰ ਐਕਟਿਵ ਫੋਰਮ 'ਚ ਆ ਤਾਂ ਤੁਸੀਂ ਪੈਸਿਵ ਫੋਰਮ 'ਚ ਲਿਖ ਸਕਦੇ ਹੋ, ਠੀਕ ਹੈ. 2 ਵੇ ਨਾਲ ਆਪਾਂ ਟੋਪਿਕ ਦੀ ਜੋ ਸਟੇਟਮੈਂਟ ਆ ਉਹਨੂੰ ਰੀਫਰੇਸ ਕਰ ਸਕਦੇ ਹਾਂ. ਸੋ ਹੁਣ ਇਸ ਐਸੇ ਦੇ ਵਿੱਚ ਜਿਵੇਂ ਫੋਰ ਐਗਜ਼ਾਮਪਲ ਦਾ ਇੰਟਰੋਡਕਸ਼ਨ ਦੈਟ ਆਈ ਹੈਵ ਰੋਟ, artists have been enjoying a special place in the society since the time immemorial. However, their freedom has always been questioned by the intellectuals and social scientists. ਇਹਦੇ 'ਚ ਜੋ ਮੈਂ ਹਾਈਲਾਈਟਡ ਕੀਤੇ ਆ ਵਰਡ, ਦੈਟ ਆਰ ਵੋਕੈਬਲਰੀ ਵਰਡਸ, ਟਾਈਮ ਇਮੋਰੀਅਲ ਐਂਡ ਇੰਟਲੈਕਚੁਅਲ ਐਂਡ ਸੋਸ਼ਲ ਸਾਇੰਟਿਸਟ. ਟਾਈਮ ਇਮੀਮੋਰੀਅਲ ਮੀਨਸ ਕਿ ਜਿਹੜੇ ਪੁਰਾਣੇ ਸਮੇਂ ਦੀ ਗੱਲ ਆ, ਉਹਦੇ ਵਿੱਚ ਮਤਲਬ ਜਦੋਂ ਆਪਾਂ ਕਹਿੰਦੇ ਹਾਂ ਕਿ ਇਨ ਪਾਸਟ ਟਾਈਮ. ਸੋ ਆਰਟਿਸਟ ਦਾ ਜਿਹੜਾ ਸੋਸਾਇਟੀ ਦੇ ਵਿੱਚ ਰੋਲ ਆ, ਉਹ ਪਾਸਟ ਟਾਈਮ ਤੋਂ ਹੀ ਇੱਕ ਸਪੈਸ਼ਲ ਬਣ ਰਿਹਾ ਵਾ. ਪਰ ਉਹਨਾਂ ਦੀ ਜਿਹੜੀ ਫਰੀਡਮ ਆ, ਉਹਨੂੰ ਜਿਹੜੇ ਇੰਟਲੈਕਚੁਅਲਸ ਨੇ, ਜੋ ਸੋਸਾਇਟੀ ਦੇ ਆਪਾਂ ਕਹਿੰਦੇ ਹਾਂ ਕਿ ਸੋਸ਼ਲ ਸਾਇੰਟਿਸਟ ਨੇ ਜੋ ਡਿਜ਼ਾਈਨ ਕਰਦੇ ਆ ਰੂਲਸ ਐਂਡ ਰੈਗੂਲੇਸ਼ਨਸ ਫੋਰ ਦਾ ਸੋਸਾਇਟੀ, ਹਮੇਸ਼ਾ ਤੋਂ ਹੀ ਉਹਨਾਂ ਦੀ ਫਰੀਡਮ ਨੂੰ ਕੁਐਸਚਨ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਫਰੀਡਮ ਮਿਲਣੀ ਚਾਹੀਦੀ ਹੈ ਜਾਂ ਨਹੀਂ. ਮਤਲਬ ਅੱਜ ਦਾ ਕੋਈ ਟੋਪਿਕ ਨਹੀਂ ਹੈ, ਠੀਕ ਹੈ, ਕਿ ਇਹਨੂੰ ਸ਼ੁਰੂ ਤੋਂ ਹੀ ਇਸ ਚੀਜ਼ ਨੂੰ ਕੁਐਸਚਨ ਕੀਤਾ ਜਾਂਦਾ. ਮੀਨਸ ਜੋ ਆਰਟਿਸਟ ਨੇ, ਇਹ ਨਹੀਂ ਕਿ ਇਨ ਮਾਡਰਨ ਇਰਾ ਦੇ ਵਿੱਚ ਹੀ ਉਹਨਾਂ ਦੀ ਇੰਪੋਰਟੈਂਟ ਪਲੇਸ ਆ, ਉਹ ਜੋ ਅਰਲੀਅਰ ਸੋਸਾਇਟੀ ਸੀ ਦੇ ਆਲਸੋ ਇੰਜੋਏ ਅ ਵੈਰੀ ਸਪੈਸ਼ਲ ਪਲੇਸ. ਸੋ ਦਿਸ ਇਜ਼ ਵੀ ਕੈਨ ਸੇ ਅ ਜਰਨਲ ਲਾਈਨ. ਐਂਡ ਅਪ
ਤੁਸੀਂ ਇਹ ਵੀ ਮਾਈਂਡ 'ਚ ਰੱਖਣਾ ਕਿ ਟੋਪਿਕ ਸਮ ਟਾਈਮ ਕੰਟਰੋਵਰਸ਼ੀਅਲ ਹੁੰਦੇ ਆ, ਕੁਛ ਸਮ ਟਾਈਮ ਡਿਬੇਟ ਡਿਮਾਂਡ ਹੁੰਦੀ ਹੈ, ਤਾਂ ਤੁਸੀਂ ਇਸ ਤਰ੍ਹਾਂ ਵੀ ਲਿਖ ਸਕਦੇ ਹੋ ਕਿ ਉਹਨਾਂ ਦੀ ਫਰੀਡਮ ਹੈ ਜਾਂ ਉਹਨੂੰ ਕੁਸ਼ਚਨ ਕੀਤਾ ਜਾਂਦਾ ਬਾਏ ਸੋਸ਼ਲ ਸਾਇੰਟਿਸਟ ਐਂਡ ਇੰਟਲੈਕਚੁਅਲਸ। ਐਂਡ ਇਫ ਯੂ ਹੈਵ ਐਨੀ ਐਸੇ ਅਬਾਊਟ ਆਰਟਿਸਟ, ਯੂ ਕੈਨ ਰਾਈਟ ਦੀਜ਼ ਲਾਈਨਸ ਐਜ਼ ਅ ਜਨਰਲ ਲਾਈਨਸ, ਬਟ ਮੈਂ ਨਹੀਂ ਸੁਜੈਸਟ ਕਰਾਂਗੀ ਐਜ਼ ਅ ਜਨਰਲ ਲਾਈਨ। ਕਈ ਵਾਰੀ ਜੋ ਸਟੂਡੈਂਟਸ ਆ ਉਹਨੂੰ ਥੋੜ੍ਹਾ ਰੋਂਗ ਵੇ 'ਚ ਲੈ ਲੈਂਦੇ ਆ, ਬਟ ਤੁਸੀਂ ਅਗਰ ਆਰਟਿਸਟ ਨੂੰ ਲੈ ਕੇ ਆ ਤਾਂ ਜੋ ਫਸਟ ਲਾਈਨ ਆ ਉਹਨੂੰ ਲਿਖ ਸਕਦੇ ਹੋ। ਸੋ ਨੈਕਸਟ, ਇਟ ਇਜ਼ ਕੰਸੀਡਰਡ ਦੈਟ ਇਨ ਆਰਡਰ ਟੂ ਡਿਵੈਲਪ ਦੇਅਰ ਕ੍ਰੀਏਟਿਵਿਟੀ ਦੇ ਨੀਡ ਅ ਸਰਟਨ ਡਿਗਰੀ ਆਫ ਆਟੋਨੋਮੀ ਆਫ ਸੈਲਫ ਐਕਸਪ੍ਰੈਸ਼ਨ। ਆਟੋਨੋਮੀ ਇਜ਼ ਅ ਸੈਕਿੰਡ ਵਰਡ ਫੋਰ ਫਰੀਡਮ, ਐਂਡ ਇਹਦੇ 'ਚ ਜੋ ਕ੍ਰੀਏਟਿਵਿਟੀ ਆ, ਜਿਵੇਂ ਟੋਪਿਕ ਸੈਂਟੈਂਸ, ਜੋ ਕੁਸ਼ਚਨ ਸੈਂਟੈਂਸ ਸੀ ਉਹਦੇ 'ਚ ਕ੍ਰੀਏਟਿਵਿਟੀ, ਮਤਲਬ ਥੋੜ੍ਹਾ ਐਂਡ 'ਤੇ ਸੀ ਐਜ ਏ ਓਬਜੈਕਟਿਵ ਯੂਜ਼ ਹੋਇਆ, ਬਟ ਇਹਨੂੰ ਮੈਂ ਐਜ ਏ ਸਬਜੈਕਟਿਵ, ਇਹਦੇ ਸੇ ਐਜ ਏ ਸਬਜੈਕਟਿਵ ਯੂਜ਼ ਕੀਤਾ। ਇਹ ਸੈਂਟੈਂਸ ਦਾ ਆਪਾਂ ਆਰਡਰ ਜਿਹੜਾ ਚੇਂਜ ਕਰ ਦਿੰਦੇ ਹਾਂ। ਸੋ ਇਟ ਇਜ਼ ਕੰਸੀਡਰਡ ਮੀਨਸ ਇਟ ਇਜ਼ ਬਲੀਵਡ, ਇਟ ਇਜ਼ ਐਂਟੀਸਪੇਟਿਡ, ਤੁਸੀਂ ਲਿਖ ਸਕਦੇ ਹੋ। ਜਿਵੇਂ ਸਮ ਪੀਪਲ ਥਿੰਕ ਉਹਦੀ ਜਗ੍ਹਾ 'ਤੇ ਲਿਖ ਸਕਦੇ ਹੋ, ਤੁਸੀਂ ਐਂ ਵੀ ਲਿਖ ਸਕਦੇ ਹੋ ਕਿ ਵੈਸੇ ਤਾਂ ਮੈਂ ਸਮ ਪੀਪਲ ਥਿੰਕ ਦੀ ਜਗ੍ਹਾ 'ਤੇ ਉਹਦੇ ਵਿੱਚ ਜਿਹੜੇ ਇੰਟਲੈਕਚੁਅਲ ਅਤੇ ਸੋਸ਼ਲ ਸਾਇੰਟਿਸਟ ਨੂੰ ਯੂਜ਼ ਕੀਤਾ, ਕਿ ਸਮ ਪੀਪਲ ਮਤਲਬ ਉਹ ਉਹਦੀ ਕੈਟੇਗਰੀ 'ਚ ਆ ਜਾਂਦੇ ਜਿਹੜੇ ਇੰਟਲੈਕਚੁਅਲ ਅਤੇ ਸੋਸ਼ਲ ਸਾਇੰਟਿਸਟ ਨੇ। ਸੋ ਹੁਣ ਜੋ ਆਪਾਂ ਉਹਦੀ ਕ੍ਰੀਏਟਿਵਿਟੀ, ਜੋ ਟੋਪਿਕ ਕੁਸ਼ਚਨ ਦੇ ਵਿੱਚ ਉਹ ਵੀ ਇੰਟਰੋਡਿਊਸ ਹੋ ਗਿਆ ਸਟੇਟਮੈਂਟ ਦੇ ਵਿੱਚ, ਇੰਟਰੋਡਕਸ਼ਨ ਦੇ ਵਿੱਚ, ਕਿ ਡਿਗਰੀ ਆਫ ਆਟੋਨੋਮੀ। ਹੁਣ ਜੋ ਸੈਲਫ ਐਕਸਪ੍ਰੈਸ਼ਨ ਹੈ, ਦਿਸ ਇਜ਼ ਆਲਸੋ ਅ ਵੋਕੈਬਲਰੀ ਵਰਡ, ਇਹ ਯੂਜ਼ ਹੋਇਆ ਇਨ ਪਲੇਸ ਆਫ ਥੋਟਸ ਐਂਡ ਆਈਡੀਆਜ਼। ਥੋਟਸ ਐਂਡ ਆਈਡੀਆਜ਼ ਮੀਨਸ ਕਿ ਜੋ ਉਹਨਾਂ ਨੂੰ ਖੁਦ ਆਪਣੀ ਸੈਲਫ ਨੂੰ ਐਕਸਪ੍ਰੈਸ ਕਰਨ ਦੀ ਫਰੀਡਮ ਉਹਨਾਂ ਕੋਲ ਹੋਣੀ ਚਾਹੀਦੀ ਆ। ਸੋ ਨੈਕਸਟ, ਲਾਸਟ ਲਾਈਨ ਹੁੰਦੀ ਹੈ ਥੀਸਿਸ ਸਟੇਟਮੈਂਟ। ਥੀਸਿਸ ਸਟੇਟਮੈਂਟ ਤੱਕ ਤਾਂ ਆਪਾਂ ਸਿੰਪਲ ਕਹਿ ਦਿੰਦੇ ਹਾਂ ਕਿ ਜਸਟ ਰਾਈਟ ਡਾਊਨ ਆਈ ਐਮ ਫੁੱਲੀ ਐਗਰੀ ਵਿਦ ਦ ਸਟੇਟਮੈਂਟ, ਆਈ ਐਮ ਫੁੱਲੀ ਡਿਸਐਗਰੀ ਵਿਦ ਦ ਸਟੇਟਮੈਂਟ, ਆਈ ਐਮ ਪਾਰਸ਼ੀਅਲ ਐਗਰੀ ਵਿਦ ਦ ਸਟੇਟਮੈਂਟ। ਬਟ ਤੁਸੀਂ ਇਨ ਸਟੇਟਮੈਂਟ ਦੇ ਵਿੱਚ ਆਪਣੇ ਜੋ ਬਰੀਫ ਆਈਡੀਆਜ਼ ਨੇ ਉਹਨਾਂ ਨੂੰ ਵੀ ਇੰਟਰੋਡਿਊਸ ਕਰਵਾ ਸਕਦੇ ਹੋ, ਜੋ ਤੁਸੀਂ BP1 ਅਤੇ BP2 'ਚ ਕਹਿਣਾ। ਫੋਰ ਐਗਜ਼ਾਮਪਲ, ਤੁਸੀਂ BP1 ਦੇ ਵਿੱਚ ਤੁਸੀਂ ਲਿਖਣਾ ਕਿ ਉਹਨਾਂ ਨੂੰ ਫਰੀਡਮ ਹੋਣੀ ਚਾਹੀਦੀ ਹੈ, ਕਿਉਂ ਹੋਣੀ ਚਾਹੀਦੀ ਹੈ, ਜਿਹੜਾ ਤੁਹਾਡੇ ਇੱਕ ਮਾਈਨਰ ਪੁਆਇੰਟ ਆ, ਤੁਸੀਂ ਇਸ ਸਟੇਟਮੈਂਟ ਦੇ ਵਿੱਚ ਲਿਖ ਸਕਦੇ ਹੋ। ਜਿਵੇਂ ਇਹਦੇ 'ਚ ਲਿਖਿਆ ਕਿ ਆਈ ਹਾਊ ਐਵਰ ਬਲੀਵ ਦੈਟ ਵਾਈਲ ਫਰੀਡਮ ਲੀਡਸ ਟੂ ਆਰਟਿਸਟਿਕ ਐਕਸੀਲੈਂਸ, ਦਿਸ ਇਜ਼ ਦ ਰੀਜ਼ਨ ਦੇ ਨੀਡ ਫਰੀਡਮ। ਸੋ ਨੈਕਸਟ, ਆਫਰਿੰਗ ਫੁੱਲ ਅਥੋਰਿਟੀ ਟੂ ਦ ਆਰਟਿਸਟ ਮੇ ਹੈਵ ਇਟਸ ਡਾਊਨ ਸਾਈਡ, ਅਗਰ ਉਹਨਾਂ ਨੂੰ ਫੁੱਲ ਅਥੋਰਿਟੀ ਦੇ ਦਿੱਤੀ ਜਾਂਦੀ ਹੈ। ਅਥੋਰਿਟੀਜ਼ ਆ ਐਨਦਰ ਵਰਡ ਫੋਰ ਫਰੀਡਮ, ਤਾਂ ਉਹ ਇਹਦੀਆਂ ਕੁਛ ਡਾਊਨ ਸਾਈਡਸ ਨੇ, ਮਤਲਬ ਇਹਦੇ ਨੈਗੇਟਿਵ ਇਫੈਕਟ ਹੋ ਸਕਦੇ ਆ। ਉਹ ਨਹੀਂ ਜੀ, ਤਾਂ ਕੋਈ ਵਰਡ ਦੇ ਵਿੱਚ ਕੋਈ ਚੀਜ਼ ਹੀ ਨਹੀਂ ਹੈ ਜਿਹਦੇ ਮਤਲਬ ਦੋਨੋਂ ਨੈਗੇਟਿਵ ਪੋਜੀਟਿਵ ਵਿਊ ਪੁਆਇੰਟ ਨਹੀਂ ਹੁੰਦੇ, ਠੀਕ ਹੈ। ਸੋ ਦਿਸ ਇਜ਼ ਦ ਇੰਟਰੋਡਕਸ਼ਨ। ਸੋ ਨਾਓ ਆਈਡੀਆਜ਼ ਫੋਰ VP1 ਦੈਟ ਆਈ ਹੈਵ ਰਾਈਟ ਡਾਊਨ। ਫਸਟ ਆਫ ਆਲ ਆਈ ਵਿਲ ਟੈਲ ਹਾਊ ਟੂ ਡਿਵੈਲਪ ਆਈਡੀਆਜ਼। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਆਈਡੀਆਜ਼ ਇਹ ਨਹੀਂ ਕਿ ਤੁਸੀਂ ਬਹੁਤ ਐਕਸੈਪਸ਼ਨਲ ਆਈਡੀਆਜ਼ ਲੈ ਕੇ ਆਉਣੇ ਆ ਕਿ ਜੋ ਕਿਸੇ ਨੇ ਸੋਚਿਆ ਉਹਨਾਂ ਮੈਂ ਉਹ ਇੱਥੇ ਲਿਖਣੇ ਆ। ਯੂ ਕੈਨ ਰਾਈਟ ਦ ਸਿੰਪਲ ਆਈਡੀਆਜ਼ ਜੋ ਤੁਹਾਡੇ ਮਾਇੰਡ 'ਚ ਪਹਿਲੀ ਵਾਰੀ ਆ ਗਏ ਨਾ ਵੀ ਉਹ ਆਈਡੀਆ, ਬਟ ਇਹ ਦੇਖਣਾ ਕਿ ਜੋ ਤੁਹਾਡੀ, ਕਈ ਵਾਰੀ ਇਹ ਹੁੰਦਾ ਕਿ ਜਿਹੜੀ ਆਪਾਂ ਐਕਸਪਲੇਨੇਸ਼ਨ ਦੇ ਵਿੱਚ ਲਿਖਣਾ ਹੁੰਦਾ ਉਹਨੂੰ ਆਪਾਂ ਮੇਨ ਆਈਡੀਆ ਬਣਾ ਲੈਂਦੇ ਹਾਂ, ਫਿਰ ਐਕਸਪਲੇਨੇਸ਼ਨ ਦੇ ਵਿੱਚ ਪਤਾ ਹੀ ਨਹੀਂ ਚੱਲਦਾ ਕੀ ਲਿਖਣਾ। ਹੁਣ ਫੋਰ ਐਗਜ਼ਾਮਪਲ, ਇਹਦੇ 'ਚ ਹੁਣ ਆਰਟਿਸਟ ਦੀ ਮੈਂ ਆਈਡੀਆ ਲਿਖਿਆ, ਆਰਟਿਸਟ ਆਰ ਟਰੂ ਮਿਰਰ ਆਫ ਦਾ ਸੁਸਾਇਟੀ। ਹੁਣ ਆਰਟਿਸਟ ਮੀਨਸ ਲਾਈਕ ਜਿਵੇਂ ਪੇਂਟਰਸ, ਸਿੰਗਰਸ ਐਂਡ ਮੈਨੀ ਅਦਰ ਪ੍ਰੋਫੈਸ਼ਨਸ, ਉਹ ਕਿਉਂ ਇੰਪੋਰਟੈਂਟ ਨੇ? ਬਿਕੋਜ਼ ਦੇ ਆਰ ਆ ਕਾਇੰਡ ਆਫ ਟਰੂ ਮਿਰਰ ਆਫ ਦਾ ਸੁਸਾਇਟੀ, ਕਿਉਂਕਿ ਸੁਸਾਇਟੀ ਦੇ ਲਈ ਉਹ ਇੰਡੈਕਸ ਦਾ ਕੰਮ ਕਰਦੇ ਆ, ਦੇ ਆਰ ਦਾ ਫੇਸ ਆਫ ਦਾ ਸੁਸਾਇਟੀ। ਹੁਣ ਆਪਾਂ ਇਹਨੂੰ ਪਰੂਵ ਕਰਨਾ ਕਿ ਉਹ ਕਿਵੇਂ ਸੁਸਾਇਟੀ ਦਾ ਫੇਸ ਹੁੰਦੇ ਆ, ਮੀਨਸ ਸੁਸਾਇਟੀ ਲਈ ਕਿਵੇਂ ਇੰਪੋਰਟੈਂਟ ਰੋਲ ਪਲੇ ਕਰਦੇ ਆ। ਜੋ ਕੁਛ ਸੁਸਾਇਟੀ 'ਚ ਹੈਪਨ ਹੁੰਦਾ ਹੈਗਾ, ਆਰਟਿਸਟ ਆਪਣੀ ਜੋ ਆਰਟਿਸਟਿਕ ਉਹਨਾਂ ਦੀ ਕ੍ਰੀਏਟਿਵਿਟੀ ਆ ਉਹਦੇ ਵਿੱਚ ਉਹ ਐਕਸਪ੍ਰੈਸ ਕਰਦੇ ਆ। ਹੁਣ ਇਹਨੂੰ ਆਪਾਂ ਕਿਵੇਂ ਐਕਸਪਲੇਨ ਕਰਾਂਗੇ? ਲਾਈਕ ਦੇ ਪੋਰਟਰੇ ਦਾ ਟਰੂ ਪਿਕਚਰ ਆਫ ਦਾ ਸੁਸਾਇਟੀ। ਹੁਣ ਕਿਵੇਂ ਜੋ ਸੁਸਾਇਟੀ ਕੁਛ ਹੋ, ਕੁਛ ਵੀ ਹੋ ਰਿਹਾ ਉਹਦੀ ਟਰੂ ਪਿਕਚਰ ਨੂੰ ਰੀਪ੍ਰਜੈਂਟ ਕਰਦੇ, ਤੁਸੀਂ ਉਹਨੂੰ ਥੋੜ੍ਹਾ ਐਕਸਟੈਂਡ ਕਰੋਗੇ। ਆਈ ਵਿਲ ਟੈਲ ਯੂ ਇਨ ਦਾ ਪੈਰਾਗ੍ਰਾਫ, ਦੈਨ ਯੂ ਕੈਨ ਐਡ ਐਗਜ਼ਾਮਪਲਸ। ਐਡ ਐਗਜ਼ਾਮਪਲ ਰਾਈਟ, ਯੂ ਕੈਨ ਕਿ ਕੋਈ ਇਹ ਨਹੀਂ ਮੈਂ ਐਕਸੈਪਸ਼ਨਲ ਜੀ ਐਗਜ਼ਾਮਪਲ ਲੈ ਕੇ ਆਉਂਦੀ ਹਾਂ। ਜਿਵੇਂ ਹਿਸਟਰੀ ਆਪਾਂ ਅਗਰ ਦੇਖੀਏ, ਉਹਦੇ ਵਿੱਚ ਜਿੰਨੇ ਵੀ ਮਤਲਬ ਹੋਏ ਨੇ ਔਥਰ, ਆਰਟਿਸਟ ਹੋਏ ਨੇ, ਉਹਨਾਂ ਨੇ ਅਵੇਅਰ ਕੀਤਾ to the people of the society about their place, they also created so many revolutionaries among the people. So you can cite these examples by taking from the history. So je tumu lagda ke you have one idea, you can discuss your idea, explain your idea, write an example that must be relevant to your idea, and you can also explain the consequences, means result of the ideas. Agar tumu lagge ke tode mann ch kuch hor bhi hai, you can write a second idea. But kai var ye hunda ke second idea nu zaruri nahi ke tusi ek simple idea likhna fir tusi onu explain karo, tusi oh idea nu hi is way nal express karna ki oh idea apne aap vich explanation hovi, means zaruri nahi ki apan nu extend karna ohde layi fir alag ton onu explain karange. Je if you have a knowledge you can explain, but if not you can write your idea in such a way that in itself must be an explanation. So now look at the first BP.
here is the first VP to begin with. To begin with is very simple conjunction. You can write down another if you have in your mind. To begin with, to initiate. So the first line is, artists have a key role to play in the society as they serve as a mirror of any community. So ਇਹਦੇ 'ਚ ਜੋ ਮੈਂ ਪਹਿਲਾਂ ਆਈਡੀਆ ਕਿ ਉਹ ਬੜਾ ਇੰਪੋਰਟੈਂਟ ਰੋਲ ਪਲੇ ਕਰਦੇ ਆ ਸੋਸਾਇਟੀ ਦੇ ਲਈ, ਉਹ ਇੱਕ ਮਿਰਰ ਦਾ ਕੰਮ ਹੁੰਦੇ ਆ ਕਿਸੇ ਵੀ ਕਮਿਊਨਿਟੀ ਦੇ ਲਈ. ਇਨ ਅਦਰ ਵਰਡਸ, ਯੂ ਕੈਨ ਰਾਈਟ ਡਾਊਨ ਟੂ ਇਲਾਬੋਰੇਟ, ਕੁਛ ਵੀ ਅਗਰ ਟੂ ਐਕਸਪਲੇਨ ਲਿਖ ਸਕਦੇ ਹੋਗੇ. ਠੀਕ ਹੈ, ਸੋਰੀ ਫਾਰ ਦ ਇੰਟਰਪਸ਼ਨ. ਐਨ ਆਰਟਿਸਟ ਪੋਰਟਰੇਜ ਦ ਪ੍ਰੈਜੈਂਟ ਪਿਕਚਰ ਆਫ ਅ ਸੋਸਾਇਟੀ ਵਿਦ ਇਟਸ ਅਗਲੀ ਐਜ ਵੈਲ ਐਜ ਐਲੀਗੈਂਟ ਫੇਸ ਵਿਚ ਹੈਜ਼ ਦ ਅਬਿਲਿਟੀ ਟੂ ਵੇਕ ਅਪ ਦ ਕੌਨਸਾਇੰਸ ਆਫ ਇੰਡੀਵਿਜੁਅਲ ਫਰੋਮ ਅ ਲੋਂਗ ਸਲੰਬਰ. ਦ ਹਾਈਲਾਈਟਡ ਵਰਡਸ ਆਰ ਵੋਕੈਬਲਰੀਜ਼ ਲਾਈਕ ਪੋਰਟਰੇ ਮੀਨਸ ਟੂ ਐਕਸਪਲੇਨ, ਐਲੀਗੈਂਟ ਫੇਸ ਮੀਨਸ ਦ ਗੁੱਡ ਪਿਕਚਰ ਆਫ ਦ ਸੋਸਾਇਟੀ, ਲੋਂਗ ਸਲੰਬਰ ਮੀਨਸ ਵੀ ਕੈਨ ਸੀ ਆ ਲੋਂਗ ਸਲੀਪ ਮੀਨਸ. ਕਈ ਵਾਰੀ ਹੁੰਦਾ ਕਿ ਲੋਕ ਅਵੇਅਰ ਹੀ ਨਹੀਂ ਹੁੰਦੇ ਦੇ ਆਰ ਇਨ ਅ ਕਾਇੰਡ ਆਫ ਲੋਂਗ ਸਲੀਪ, ਤਾਂ ਉਹਨਾਂ ਨੂੰ ਜਗਾਉਣ ਦਾ, ਉਹਨਾਂ ਨੂੰ ਅਵੇਅਰ ਕਰਨ ਦਾ ਕੰਮ ਕੌਣ ਕਰਦੇ ਆ? ਜਿਹੜੇ ਆਰਟਿਸਟ ਹੁੰਦੇ ਆ, ਥਰੂ ਦੇਅਰ ਸੌਂਗਸ, ਥਰੂ ਦੇਅਰ ਪੇਂਟਿੰਗ, ਸਕਲਪਚਰਸ, ਵਟ ਐਵਰ ਇਜ਼ ਦਾ ਫੋਰਮ ਆਫ ਆਰਟ. ਹੁਣ ਇਹਦੇ 'ਚ ਆਪਾਂ ਨੂੰ ਐਕਸਟੈਂਡ ਕਰਤਾ ਕਿ ਕਿਵੇਂ ਮਿਰਰ ਦਾ ਕੰਮ ਕਰਦੇ ਆ, ਸੋਸਾਇਟੀ ਦੀ ਆਪਾਂ ਨੂੰ ਰੀਅਲ ਪਿਕਚਰ ਰੀਪ੍ਰਜੈਂਟ ਕਰਦੇ ਆ, ਚਾਹੇ ਇਹ ਬੈਡ ਆ ਚਾਹੇ ਗੁੱਡ ਆ. ਦੇ ਆਲਵੇਜ਼ ਐਕਸਪਲੇਨ ਅਸ, ਐਂਡ ਉਹ ਇੰਡੀਵਿਜੁਅਲਸ ਨੂੰ ਹੈਲਪ ਕਰਦੇ ਆ, ਮਤਲਬ ਦੇ ਹੈਲਪ ਟੂ ਦਾ ਪੀਪਲ to revitalize their conscience, their spirit from a long sleep. Means ਲੋਕਾਂ ਨੂੰ ਇੱਕ ਤਰ੍ਹਾਂ ਨਾਲ ਉਹ ਵਾਰਨਿੰਗ ਦਿੰਦੇ ਆ, ਅਵੇਅਰ ਕਰਦੇ ਆ. ਫੋਰ ਐਗਜ਼ਾਮਪਲ, there are strong evidences in the history that show how artists served their purpose by making people revolutionaries and aware about their place in the society. Means agar apan, if we read the history, history de vich apan nu examples mil diyan ke jehde artists ne unhan ne apna jehda role a, apna purpose a, they have played it well because unhan ne lokan nu revolutionaries banaya, unhan nu aware karwaya apni jo society de vich place a. It means they really play a very important role in the society to make them aware about their place and to revitalize them, their conscience and spirit. And the next line is, all this can be possible if artists will be free to convey their thoughts to the people. ਹੁਣ ਆਪਾਂ ਦੇਖੋ ਇਹਦੇ 'ਚ ਇਹ ਪੁਆਇੰਟ ਪੂਰਾ ਸੋਲਿਡ ਕਰਤਾ ਕਿ ਉਹਨਾਂ ਨੂੰ ਫਰੀਡਮ ਦੀ ਲੋੜ ਕਿਉਂ ਆ, ਕਿਉਂਕਿ ਹੁਣ ਆਪਾਂ ਕਿ ਇਹ ਜੇ ਅਸੀਂ ਚਾਹੁੰਦੇ ਹਾਂ ਕਿ ਲੋਕ ਅਵੇਅਰ ਹੋਣ, ਉਹ ਤਾਂ ਹੀ ਪੋਸੀਬਲ ਹੋਏਗਾ ਜੇ ਇਫ ਆਰਟਿਸਟ ਨੂੰ ਅਗਰ ਆਪਾਂ ਉਹਨਾਂ ਦੀ ਫਰੀਡਮ ਦੇਵਾਂਗੇ ਥੋਟਸ ਐਕਸਪ੍ਰੈਸ ਕਰਨ ਦੀ. ਤਾਂ ਜੋ ਇੱਕ ਸਿੰਪਲ ਆਈਡੀਆ ਸੀ ਉਹਨੂੰ ਆਪਾਂ ਪੂਰਾ ਫੁੱਲੀ ਸੋਲਿਡ ਆਪਣੀ ਐਕਸਪਲੇਨੇਸ਼ਨ ਦੇ ਨਾਲ ਪ੍ਰੂਵ ਕਰਤਾ ਕਿ ਸਾਡੇ ਅਕੋਰਡਿੰਗ ਉਹਨਾਂ ਨੂੰ ਫਰੀਡਮ ਕਿਉਂ ਹੋਣੀ ਚਾਹੀਦੀ ਆ. ਸੋ ਇਨ ਅਡੀਸ਼ਨ, ਇਹ ਜੇ ਮੈਂ ਤੁਹਾਨੂੰ ਇਹ ਪਹਿਲਾਂ ਜਿਹੜਾ ਕਿਹਾ ਸੀ ਕਿ ਅਗਰ ਤੁਹਾਡੇ ਕੋਲ ਕੋਈ ਹੋਰ ਪੁਆਇੰਟ ਆ, ਉਹ ਤੁਸੀਂ ਕੋਈ ਵੀ ਕੰਜੈਕਸ਼ਨ ਲਗਾ ਕੇ ਦੇ ਸਕਦੇ ਹੋ, ਇਨ ਅਡੀਸ਼ਨ ਵੀ ਲਿਖ ਸਕਦੇ ਹੋ, ਫਾਈਨਲੀ ਵੀ ਲਿਖ ਸਕਦੇ ਹੋ. ਇਫ ਦੇਅਰ ਆਰ ਕੰਸਟਰੈਂਟ ਮੀਨਸ ਲਾਈਕ ਰਿਸਟ੍ਰਿਕਸ਼ਨਸ ਫੋਰ ਆਰਟਿਸਟ, ਦੇ ਵਿਲ ਫੀਲ ਡਿਸਕਰੇਜਡ ਐਂਡ ਐਜ ਅ ਰਿਜ਼ਲਟ ਦੇਅਰ ਕ੍ਰੀਏਟਿਵਿਟੀ ਵਿਲ ਬੀ ਓਪਰੈਸਡ ਅੰਡਰ ਦੀਜ਼ ਕੰਸਟਰੈਂਟਸ. ਸੋ ਇਹ ਇੱਕ ਨੈਕਸਟ ਪੁਆਇੰਟ ਆ, ਉਹਨੂੰ ਮੈਂ ਜ਼ਿਆਦਾ ਐਕਸਪਲੇਨ ਨਹੀਂ ਕੀਤਾ, ਬਟ ਮੈਂ ਪੁਆਇੰਟ ਨੂੰ ਹੀ ਇੰਨੀ ਇਲਾਬਰੇਟ ਫੋਰਮ ਦੇ ਵਿੱਚ ਲਿਖਿਆ ਕਿ ਉੱਥੋਂ ਆਪਣੇ ਆਪ ਦੇ ਵਿੱਚ ਉਹ ਇੱਕ ਐਕਸਪਲੇਨੇਸ਼ਨ ਹੋ ਸਕਦੀ ਹੈ. ਤੁਸੀਂ ਇਸ ਤਰ੍ਹਾਂ ਕੋਈ ਵੀ ਅਗਰ ਅਡੀਸ਼ਨਲ ਪੁਆਇੰਟ ਆ, ਤੁਸੀਂ ਉਹਨੂੰ ਐਡ ਕਰ ਸਕਦੇ ਹੋ. ਲਾਈਕ ਸੋਰੀ ਫਾਰ ਦ ਇੰਟਰਪਸ਼ਨ. As I have already explained, constraint means restrictions and oppressed means like ਉਹਨਾਂ ਦੀ ਜਿਹੜੀ ਕ੍ਰੀਏਟਿਵਿਟੀ ਆ ਉਹ ਦਬਾਈ ਜਾਏਗੀ ਅਗਰ ਉਹਨਾਂ ਨੂੰ ਆਪਾਂ ਫੁੱਲੀ ਫਰੀਡਮ ਨਹੀਂ ਦੇਵਾਂਗੇ. ਸੋ ਇਟ ਮੀਨਸ ਟੂ ਮੇਕ ਦੈਮ ਫੁੱਲੀ ਕ੍ਰੀਏਟਿਵ, ਦੇ ਨੀਡ ਅ ਫਰੀਡਮ ਬਿਕੋਜ ਦੇ ਐਕਟ ਐਜ਼ ਅ ਕਾਇੰਡ ਆਫ ਮਿਰਰ ਫੋਰ ਦਾ ਸੋਸਾਇਟੀ. ਸੋ ਦਿਸ ਇਜ਼ ਅਰ ਆਈਡੀਆ ਐਂਡ ਵੀ ਹੈਵ ਐਕਸਪਲੇਨਡ ਇਟ. ਦੈਨ ਬੀਪੀ ਨੰਬਰ ਟੂ. ਹੁਣ ਬੀਪੀ ਨੰਬਰ ਟੂ ਦੇ ਵਿੱਚ ਤੁਸੀਂ ਐਕਸਪਲੇਨ ਕਰਨਾ ਜਿਵੇਂ ਕਿ ਸਾਨੂੰ ਇਹ ਲੱਗਦਾ ਕਿ ਅਗਰ ਉਹਨਾਂ ਨੂੰ ਫੁੱਲ ਫਰੀਡਮ ਹੋਏਗੀ ਤਾਂ ਇਹਦਾ ਸੋਸਾਇਟੀ 'ਤੇ ਬੈਡ ਇਫੈਕਟ ਹੋਏਗਾ, ਕਿਉਂਕਿ ਆਪਾਂ ਥੀਸਿਸ ਸਟੇਟਮੈਂਟ ਦੇ ਵਿੱਚ ਇਸ ਤਰ੍ਹਾਂ ਇੱਥੇ ਦੇਖੋ ਆਪਾਂ ਇੱਥੇ ਲਿਖਿਆ ਕਿ ਅਗਰ ਉਹਨਾਂ ਨੂੰ ਫੁੱਲ ਅਥੋਰਿਟੀ ਹੋਏਗੀ ਤਾਂ ਇਹਦੀਆਂ ਕੁਛ ਡਾਊਨਸਾਈਡਸ ਹੋਣਗੀਆਂ. ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਪਹਿਲਾਂ ਜਦੋਂ ਸਟਾਰਟ ਕਰਨਾ ਪਹਿਲਾਂ ਤੁਸੀਂ ਡਾਊਨ ਸਾਈਡ ਹੀ ਲਿਖੋ ਕਿ ਇਹਦਾ ਇਹ ਬੈਡ ਇਫੈਕਟ ਹੋਏਗਾ. ਠੀਕ ਹੈ, ਤੁਸੀਂ ਇੱਕ ਜਨਰਲ ਲਾਈਨ ਲਿਖ ਸਕਦੇ ਹੋ ਕਿ ਤੁਸੀਂ ਜਿਵੇਂ ਇਹਦੇ 'ਚ ਲਿਖਿਆ ਕਿ ਪਹਿਲਾਂ ਤਾਂ ਮੈਂ ਤੁਹਾਨੂੰ ਕੰਜੰਕਸ਼ਨ ਪੈਰਾਡੋਕਸੀਕਲੀ, ਪੈਰਾਡੋਕਸੀਕਲੀ ਮੀਨਸ ਔਨ ਦਾ ਅਦਰ ਹੈਂਡ, ਮੀਨਸ ਲਾਈਕ ਨੈਵਰਦਲੈਸ ਲਿਖ ਸਕਦੇ ਹੋ ਤੁਸੀਂ ਪੈਰਾਡੋਕਸੀਕਲੀ. ਔਨ ਦਾ ਅਦਰ ਹੈਂਡ, ਫੁੱਲ ਆਟੋਨੋਮੀ ਮੇ ਆਲਸੋ ਇਫੈਕਟ ਦਾ ਸੋਸਾਇਟੀ ਐਡਵਰਸਲੀ. ਐਡਵਰਸਲੀ ਮੀਨਸ ਬੈਡਲੀ. ਹੁਣ ਇਹਦੇ 'ਚ ਇਹ ਨਹੀਂ ਮੈਂ ਦੱਸਿਆ ਕਿ ਕਿੰਨੇ ਬੈਡਲੀ ਜਾਂ ਕਿਵੇਂ
ਮੀਨਸ ਕਿ ਆਪਾਂ ਪਹਿਲਾਂ ਇੱਕ ਜਨਰਲ ਆਈਡੀਆ ਦਿੱਤਾ ਇਹਦੇ 'ਚ ਵੀ। ਕਈ ਵਾਰੀ ਹੁੰਦਾ ਕਿ ਤੁਸੀਂ ਆਪਾਂ ਪਹਿਲਾਂ ਹੀ ਜੋ ਐਕਸਪਲੇਨੇਸ਼ਨ ਹੁੰਦੀ ਉਹਦੇ ਨਾਲ ਹੀ ਬੀਪੀ ਨੂੰ ਸਟਾਰਟ ਕਰ ਲੈਂਦੇ, ਫਿਰ ਆਪਾਂ ਸੋਚਣ ਲੱਗ ਜਾਂਦੇ ਹੁਣ ਅੱਗੇ ਕੀ ਲਿਖੀਏ। ਇਟ ਮੀਨਸ ਤੁਸੀਂ ਅਗਰ ਨਹੀਂ ਹੈ ਤਾਂ ਤੁਸੀਂ ਲਿਖ ਸਕਦੇ ਹੋ ਕਿ ਇਹਦੇ ਬਹੁਤ ਸਾਰਾ ਮੈਨੀ ਬੈਡ ਇਫੈਕਟਸ ਪੈ ਸਕਦੇ ਆ, ਫਿਰ ਅੱਗੇ ਐਕਸਪਲੇਨ ਕਰ ਦਿਓ ਕਿ ਕਿਹੜੇ ਕਿਹੜੇ ਬੈਡ ਇਫੈਕਟ ਹੋ ਸਕਦੇ ਆ। ਤਾਂ ਇਹਦੇ 'ਚ ਮੈਂ ਇੱਕ ਤੁਹਾਨੂੰ ਇਹ ਵੀ ਲਿਖਿਆ ਕਿ ਜ਼ਰੂਰੀ ਨਹੀਂ ਹੁੰਦਾ ਕਿ ਬੈਡ ਇਫੈਕਟ ਵੀ ਹੋਣ, ਜਿਵੇਂ ਇਹਦੇ 'ਚ ਮੈਂ ਮੇ ਵਰਡ ਯੂਜ਼ ਕੀਤਾ, ਮੇ ਮੀਨਸ ਪੋਸੀਬਿਲਿਟੀ ਹੈ ਕਿ ਇਹਦੇ ਬੈਡ ਇਫੈਕਟ ਹੋ ਸਕਦੇ ਆ। ਸੋ ਆਪਾਂ ਵੀ ਡੋਂਟ ਕਲੇਮਡ ਵਿਦ ਫੁੱਲ ਸ਼ਿਓਰਟੀ ਕਿ ਦੇਅਰ ਮਸਟ ਬੀ ਬੈਡ ਇਫੈਕਟਸ, ਵੀ ਆਰ ਜਸਟ ਮੇ, ਮਤਲਬ ਵੀ ਆਰ ਜਸਟ ਇਨ ਅ ਡਾਊਟ ਇਟ ਕੈਨ ਬੀ। ਸੋ ਦਿਸ ਮੇ ਲੀਡ ਟੂ, ਹੁਣ ਇਹਦੇ 'ਚ ਮੈਂ ਕੋਈ ਇਹਦੇ 'ਚ ਕੰਜੰਕਸ਼ਨ ਨਹੀਂ ਲਗਾਇਆ, ਤੁਸੀਂ ਲਗਾ ਸਕਦੇ ਹੋ ਟੂ ਇਲਾਬੋਰੇਟ ਇਟ, ਟੂ ਐਕਸਪਲੇਨ ਇਟ, ਔਰ ਇਨ ਅਦਰ ਵਰਡਸ। ਐਂਡ ਅਦਰ ਵਰਡਸ ਮੈਂ ਪਹਿਲਾਂ ਹੀ ਯੂਜ਼ ਕਰ ਚੁੱਕੀ ਹਾਂ, ਤਾਂ ਤੁਸੀਂ ਕੁਛ ਡਿਫਰੈਂਟ ਯੂਜ਼ ਕਰਨਾ। ਦਿਸ ਮੇ ਲੀਡ ਟੂ ਅਨਨਸੈਸਰੀ ਐਗਜੈਗਰੇਸ਼ਨ ਆਫ ਸਮ ਇਸ਼ੂਜ਼ ਬਾਏ ਆਰਟਿਸਟ। ਇਟ ਮੀਨਸ ਅਗਰ ਕਈ ਵਾਰੀ ਇਹ ਹੁੰਦਾ ਕਿ ਜਿਹੜੇ ਆਰਟਿਸਟ ਨੇ ਉਹਨਾਂ ਕੋਲ ਫੁੱਲ ਫਰੀਡਮ ਹੋਏਗੀ। ਐਗਜੈਜਰੇਸ਼ਨ ਮੀਨਸ ਹੁੰਦਾ ਕਿਸੇ ਵੀ ਚੀਜ਼ ਨੂੰ ਵਧਾ ਚੜਾ ਕੇ ਕਹਿਣਾ, ਤਾਂ ਕੁਛ ਵੀ ਜਿਹੜੇ ਇਸ਼ੂਜ਼ ਨੇ ਉਹਨਾਂ ਨੂੰ ਫਿਰ ਉਹ ਜ਼ਿਆਦਾ ਹਾਈਲਾਈਟ ਕਰ ਦਿੰਦੇ ਆ, ਮੀਨਸ ਉਨੀ ਉਹ ਚੀਜ਼ ਹੁੰਦੀ ਨਹੀਂ, ਉਨਾ ਇਹ ਕਹਿ ਸਕਦੇ ਕਿ ਮਿਸਗਾਈਡ ਕਰਦੇ ਆ। ਹੁਣ ਅੱਗੇ ਆਪਾਂ ਥੋੜ੍ਹਾ ਹੋਰ ਐਕਸਪਲੇਨ ਕਰ ਦਾਂਗੇ। ਫੋਰ ਐਗਜ਼ਾਮਪਲ, ਐਜ਼ ਇਟ ਇਜ਼ ਅ ਨੋਰਮਲ ਹਿਊਮਨ ਅਰਜ਼ ਟੂ ਬੀ ਪਾਪੂਲਰ, ਮੀਨਸ ਹਰ ਇੱਕ ਦੇ ਅੰਦਰ ਇਹ ਡਿਜ਼ਾਇਰ ਹੁੰਦੀ ਹੈ, ਅਰਜ਼ ਮੀਨਸ ਡਿਜ਼ਾਇਰ, ਕਿ ਅਸੀਂ ਪਾਪੂਲਰ ਹੋਣਾ ਵਾ। ਸੋ ਪਾਪੂਲੈਰਿਟੀ ਦੇ ਲਈ, ਫੋਰ ਐਗਜ਼ਾਮਪਲ, ਹਰ ਇੱਕ ਚਾਹੁੰਦਾ ਤਾਂ ਜਿਹੜੇ ਆਰਟਿਸਟ ਨੇ, ਦੀਜ਼ ਆਰ ਨੋਟ ਐਨ ਐਕਸੈਪਸ਼ਨ, ਐਕਸੈਪਸ਼ਨ ਮੀਨਸ ਵੀ ਉਹ ਵੀ ਇਹ ਤੋਂ ਪਰੇ ਨਹੀਂ ਹੈ, ਮੀਨਸ ਉਹ ਵੀ ਇਸ ਕੈਟੇਗਰੀ ਦੇ ਵਿੱਚ ਹੀ ਆ ਜਾਂਦੇ ਆ। ਦੇ ਆਲਸੋ ਵਾਂਟ ਟੂ ਬੀ ਬਿਕਮ ਪਾਪੂਲਰ। ਸੋ ਦੇਅਰ ਫੋਰ ਮੀਨਸ ਐਜ਼ ਅ ਰਿਜ਼ਲਟ। ਸੋ ਇਹਦਾ ਰਿਜ਼ਲਟ ਕੀ ਹੋਏਗਾ, ਜੇ ਹੁਣ ਹਰ ਕੋਈ ਚਾਹੁੰਦਾ ਕਿ ਮੈਂ ਪਾਪੂਲਰ ਹੋਵਾਂ, ਆਰਟਿਸਟ ਵੀ ਉਹ ਕੈਟੇਗਰੀ ਦੇ ਵਿੱਚ ਨੇ, ਫਿਰ ਹੁਣ ਆਪਾਂ ਤਾਂ ਆਰਟਿਸਟ ਨਾਲ ਰਿਲੇਟ ਕਰਨਾ, ਇਹ ਸਾਰਾ ਪੁਆਇੰਟ ਆ। ਤਾਂ ਇਹਦਾ ਕੀ ਮਤਲਬ ਹੋਏਗਾ, ਟੂ ਗੇਨ ਨੇਮ ਐਂਡ ਫੇਮ। ਨੇਮ ਐਂਡ ਫੇਮ ਪਾਪੂਲੈਰਿਟੀ ਦਾ ਸਿਨੋਨਿਮ ਹੋ ਗਿਆ, ਕਿ ਟੂ ਬਿਕਮ ਫੇਮਸ, ਫੇਮਸ ਵੀ ਯੂਜ਼ ਕਰ ਸਕਦੇ ਹੋ, ਕਿ ਉਹ ਫੇਮਸ ਹੋਣ ਦੇ ਲਈ ਮਿਸ ਯੂਜ਼ ਦੇਅਰ ਪ੍ਰੋਫੈਸ਼ਨ। ਤਾਂ ਜਿਹੜੇ ਉਹਨਾਂ ਦਾ ਪ੍ਰੋਫੈਸ਼ਨ ਹੈ ਐਜ਼ ਬੀਇੰਗ ਐਨ ਆਰਟਿਸਟ, ਜੋ ਉਹਨਾਂ ਦਾ ਇੰਪੋਰਟੈਂਟ ਰੋਲ ਆ ਸੋਸਾਇਟੀ ਦੇ ਲਈ, ਉਹਨੂੰ ਮਿਸ ਯੂਜ਼ ਕਰਦੇ ਆ ਐਂਡ ਮਿਸ ਰੀਪ੍ਰਜੈਂਟ ਸਮ ਇਸ਼ੂਜ਼ ਇਨ ਆਰਡਰ ਟੂ ਗ੍ਰੈਬ ਮੋਰ ਇੰਡੀਵਿਜੁਅਲ ਅਟੈਂਸ਼ਨ। ਜ਼ਿਆਦਾ ਇੰਡੀਵਿਜੁਅਲ ਅਟੈਂਸ਼ਨ ਦੇ ਲਈ, ਮੀਨਸ ਸੋਸਾਇਟੀ ਦੇ ਵਿੱਚ ਜ਼ਿਆਦਾ ਪਾਪੂਲਰ ਹੋਣ ਦੇ ਲਈ ਕੁਛ ਆਈਡੀਆਜ਼ ਨੂੰ ਉਹ ਮਿਸ ਰੀਪ੍ਰਜੈਂਟ ਕਰਦੇ ਆ। ਮੀਨਸ ਫੋਰ ਐਗਜ਼ਾਮਪਲ, ਆਪਾਂ ਦੇਖਦੇ ਹਾਂ ਸਿੰਗਿੰਗ ਦੇ ਵਿੱਚ ਜਾਂ ਪੇਂਟਿੰਗਸ ਦੇ ਵਿੱਚ ਜਿਹੜੇ ਆਰਟਿਸਟ ਨੇ, ਕੁਛ ਜੋ ਰਿਐਲਿਟੀ ਆ ਉਹਨੂੰ, ਉਹ ਉਹਦਾ ਜਿਹੜਾ ਰੀਅਲ ਫੇਸ ਆ ਉਹਨੂੰ ਨਹੀਂ ਉਹ ਦਿਖਾਉਂਦੇ ਹੈ, ਠੀਕ ਹੈ, ਦੇ ਜਸਟ ਡਿਸਕ੍ਰਾਈਬ ਦਾ ਰੋਂਗ ਸਾਈਡ। ਸੋ ਇਹ ਸੋਸਾਇਟੀ ਦੇ ਇਹਦਾ ਬੈਡ ਇਫੈਕਟ ਪੈਂਦਾ। ਅਤੇ ਇਹਦਾ ਹੁਣ ਆਪਾਂ, ਮੋਰ ਓਵਰ, ਇਟ ਮਾਈਟ ਰਿਜ਼ਲਟਸ ਇਨ ਦਾ ਇੰਜੈਨਿਟੀ ਆਫ ਦਾ ਪ੍ਰੋਫੈਸ਼ਨ। ਇੰਜੈਨਿਟੀ ਮੀਨਸ ਦੇ ਡਿਸਬਿਲੀਵ, ਪੀਪਲ ਬਿਗੈਨ ਟੂ ਡਿਸਬਿਲੀਵ ਦੇ ਪ੍ਰੋਫੈਸ਼ਨ, ਫਿਰ ਲੋਕ ਉਹਨਾਂ 'ਤੇ ਵਿਸ਼ਵਾਸ ਕਰਨਾ ਛੱਡ ਦਿੰਦੇ ਆ। ਮੀਨਸ ਇਨ ਅਗਰ ਇਨ ਫਿਊਚਰ ਕੁਛ ਸਹੀ ਵੀ ਦੱਸਣਗੇ, ਦੈਨ ਪੀਪਲ ਡੂ ਨੋਟ ਬਿਲੀਵ ਦੈਮ। ਇੱਕ ਤਰ੍ਹਾਂ ਨਾਲ ਉਹ ਆਪਣੀ ਇਮੇਜ ਖਰਾਬ ਕਰ ਲੈਂਦੇ ਆ ਸੋਸਾਇਟੀ ਦੇ ਵਿੱਚ, ਐਂਡ ਮਿਸਟਰਸਟ ਅਮੰਗ ਦ ਪਬਲਿਕ। ਤਾਂ ਸੋਸਾਇਟੀ ਦੇ ਵਿੱਚ ਉਹਨਾਂ ਨੂੰ ਮਿਸਟਰਸਟ ਕੀਤਾ ਜਾਂਦਾ, ਮਤਲਬ ਉਹਨਾਂ 'ਤੇ ਵਿਸ਼ਵਾਸ ਨਹੀਂ ਕੀਤਾ ਜਾਂਦਾ। ਵੈਨ ਦੇ ਕਮ ਟੂ ਨੋ ਦ ਹਿਊਜ ਗੈਪ, ਦੇ ਮੀਨਸ ਪੀਪਲ, ਜਦੋਂ ਲੋਕਾਂ ਨੂੰ ਪਤਾ ਚੱਲਦਾ ਦਾ ਹਿਊਜ ਗੈਪ ਬਿਟਵੀਨ ਦ ਰਿਐਲਿਟੀ ਐਂਡ ਵਟ ਇਜ਼ ਰੀਪ੍ਰਜੈਂਟਿਡ ਬਾਈ ਦ ਆਰਟਿਸਟ, ਕਿ ਆਰਟਿਸਟ ਨੇ ਤਾਂ ਹੋਰ ਰੀਪ੍ਰਜੈਂਟ ਕੀਤਾ ਬਟ ਦਿਸ ਇਜ਼ ਨੋਟ ਦ ਰਿਐਲਿਟੀ। ਸੋ ਇਸ ਦਾ ਇਹ ਬੈਡ ਇਫੈਕਟ ਹੋਏਗਾ। ਕਿ ਇਹ ਵੀ ਹੋ ਸਕਦਾ ਕਿ ਜਦ ਵੈਨ ਆਰਟਿਸਟ ਆਰ ਗੋਇੰਗ ਟੂ ਇੰਟਰੋਡਿਊਸਡ ਅਬਾਊਟ ਦ ਗੁੱਡ ਥਿੰਗ ਟੂ ਦ ਪਬਲਿਕ, ਬਟ ਦੇ ਹੈਵ ਆਲਰੇਡੀ ਅ ਬੈਡ ਇਮੇਜ ਇਨ ਦ ਸੋਸਾਇਟੀ, ਸੋ ਪੀਪਲ ਡੂ ਨੋਟ ਬਿਲੀਵ ਦੈਮ। ਸੋ ਦਿਸ ਇਜ਼ ਦ ਰੋਂਗ ਇਫੈਕਟ ਦੈਟ ਵਿਲ ਬੀ ਔਨ ਦ ਸੋਸਾਇਟੀ। ਇਟ ਇਜ਼ ਵੈਰੀ ਸਿੰਪਲ ਆਈਡੀਆ, ਬਟ ਆਪਾਂ ਇਹਨੂੰ ਪ੍ਰੂਵ ਕਰਤਾ। ਦੈਨ ਕੰਕਲੂਜ਼ਨ, ਯੋਰ ਕੰਕਲੂਜ਼ਨ ਇਜ਼ ਯੋਰ ਰੀਫਰੇਜ਼ਿੰਗ ਆਫ ਯੋਰ ਇੰਟਰੋਡਕਸ਼ਨ, ਔਰ ਯੂ ਹੈਵ ਟੂ ਰਾਈਟ ਡਾਊਨ ਬਰੀਫ ਆਈਡੀਆਜ਼ ਫਰੋਮ ਯੋਰ BP1 ਐਂਡ BP2। ਹੁਣ BP1 ਦੇ ਵਿੱਚ ਆਪਾਂ ਕੀ ਡਿਸਕਸ ਕੀਤਾ, ਕਿ ਹਾਂ ਇਹ ਮੰਨਦੇ ਹਾਂ ਕਿ ਆਰਟਿਸਟ ਕੋਲ ਫਰੀਡਮ ਹੋਣੀ ਚਾਹੀਦੀ ਹੈ, ਠੀਕ ਹੈ, ਆਪਾਂ ਉਹਨੂੰ ਪੂਰਾ ਸਪੋਰਟ ਕੀਤਾ। ਹੁਣ BP2 ਦੇ ਵਿੱਚ ਕਿਹਾ ਕਿ ਥੋੜ੍ਹੀ ਫਰੀਡਮ 'ਤੇ ਰੋਕ ਵੀ ਹੋਣੀ ਚਾਹੀਦੀ ਹੈ, ਇੱਕ ਮੀਨਸ ਇੱਕ ਪਾਸੇ ਫਰੀਡਮ ਹੋਣੀ ਚਾਹੀਦੀ ਹੈ, ਦੂਸਰੇ ਪਾਸੇ ਉਹਨਾਂ 'ਤੇ ਥੋੜ੍ਹੀ ਲਿਮਿਟੇਸ਼ਨਸ ਹੋਣੀਆਂ ਚਾਹੀਦੀਆਂ ਨੇ। ਸੋ ਟੂ ਕੰਕਲੂਡ, ਈਵਨ ਦੋ ਇਜ਼ ਅ ਕਾਇੰਡ ਆਫ ਕੰਜੰਕਸ਼ਨ ਦੈਟ ਯੂ ਕੈਨ ਆਲਸੋ ਯੂਜ ਟੂ ਸਟਾਰਟ ਯੋਰ ਕੰਕਲੂਜ਼ਨ, freedom of expression, freedom of expression means freedom of to express thoughts and ideas is the fundamental human right. Fundamental means basic human right, matlab har ek da adhikar hai freedom hona, apan hi mande, it means assi eh prove karta ke har ek da adhikar hai, it means fir artist da bhi hai, but naal hi apan kehna there should be some norms and standards, matlab unhe jivein apan eh ta keha ki unhanu full freedom nahi honi chahindi, ਤਾਂ ਉਹ ਅਗਰ ਫੁੱਲ ਫਰੀਡਮ ਨਹੀਂ ਹੋਣੀ ਚਾਹੀਦੀ, ਉਹਨੂੰ ਰੋਕਣ ਦੇ ਲਈ ਕੀ ਹੋਣਾ ਚਾਹੀਦਾ, ਕੁਛ ਨੋਰਮਸ ਹੋਣੇ ਚਾਹੀਦੇ ਐਂਡ ਸਟੈਂਡਰਡਸ ਹੋਣੇ ਚਾਹੀਦੇ ਆ। ਨੋਰਮਸ ਐਂਡ ਸਟੈਂਡਰਡਸ ਮੀਨਸ ਪ੍ਰਿੰਸੀਪਲਸ, ਰੂਲ ਐਂਡ ਰੈਗੂਲੇਸ਼ਨਸ ਹੋਣੀ ਚਾਹੀਦੀ ਆ ਫੋਰ ਦ ਆਰਟਿਸਟ ਟੂ ਐਡਹਰ ਟੂ
ਬਾਏ ਸੇਇੰਗ ਦੇਅਰ ਕਰੂਸ਼ਲ ਰੋਲ, ਮਤਲਬ ਥੋੜ੍ਹਾ ਇਹ ਆਈ ਮੀਨ ਜਿਹਨੂੰ ਆਪਾਂ ਐਡਰੈਸ ਕਰ ਸਕੀਏ, ਕਿਉਂਕਿ ਉਹਨਾਂ ਦੇ ਕਰੂਸ਼ਲ ਰੋਲ ਨੂੰ ਦੇਖਦੇ ਹੋਏ, ਕਿਉਂਕਿ ਕਰੂਸ਼ਲ ਰੋਲ ਨੂੰ ਦੇਖਦੇ ਮੀਨਸ ਹੁਣ ਹਰ ਇੱਕ ਨੂੰ ਪਤਾ ਕਿ ਜਿਹੜੇ ਆਰਟਿਸਟ ਨੇ ਦੇ ਆਰ ਵੈਰੀ ਇੰਪੋਰਟੈਂਟ ਫੋਰ ਦਾ ਸੁਸਾਇਟੀ ਬਿਕੋਜ਼ ਦੇ ਅਵੇਅਰ ਪੀਪਲ। ਬਟ ਜੇ ਅਗਰ ਉਹ ਫੁੱਲ ਅਥੋਰਿਟੀ ਲੈ ਕੇ ਲੋਕਾਂ ਨੂੰ ਮਿਸ ਰੀਪ੍ਰਜੈਂਟ ਕਰਨਗੇ, ਕੁਛ ਵੀ ਆਈਡੀਆਜ਼ ਨੂੰ ਮਿਸ ਰੀਪ੍ਰਜੈਂਟ ਕਰਨਗੇ, ਉਹਨਾਂ ਨੂੰ ਅਗਰ ਜੋ ਰੋਂਗ ਪਿਕਚਰ ਰੀਪ੍ਰਜੈਂਟ ਕਰਨਗੇ ਤਾਂ ਲੋਕ ਉਹਨਾਂ ਨੂੰ ਐਕਸੈਪਟ ਕਰ ਲੈਂਦੇ ਆ, ਫਿਰ ਉਹਨਾਂ 'ਤੇ ਬੈਡ ਇਫੈਕਟ ਹੋਏਗਾ। ਠੀਕ ਹੈ, ਕਈ ਵਾਰੀ ਇਹ ਹੁੰਦਾ ਕਿ ਰਿਓਟਸ ਵੀ ਕ੍ਰੀਏਟ ਹੁੰਦੇ ਆ, ਇਫ ਸਮਬਡੀ ਇਫ ਕੋਈ ਔਥਰ ਕੁਝ ਗਲਤ ਲਿਖ ਦਿੰਦਾ ਬਟ ਉਹ ਹੈ ਨਹੀਂ, ਤਾਂ ਜਿਵੇਂ ਲਾਈਕ ਇਹ ਕਹਿ ਸਕਦੇ ਕਿ ਕਾਸਟ ਨੂੰ ਲੈ ਕੇ, ਰਿਲੀਜਨ ਨੂੰ ਲੈ ਕੇ, ਫਿਰ ਇਟ ਕ੍ਰੀਏਟ ਅ ਕਾਇੰਡ ਆਫ ਡਿਸਆਰਡਰ ਅਮੰਗ ਦਾ ਸੋਸਾਇਟੀ। ਸੋ ਉਹਨਾਂ ਦਾ ਕਰੂਸ਼ਲ ਰੋਲ ਨੂੰ ਦੇਖਦੇ ਹੋਏ ਕੁਛ ਨੋਰਮਸ ਐਂਡ ਸਟੈਂਡਰਡਸ ਜੋ ਗਵਰਨਮੈਂਟ ਨੂੰ ਜਾਂ ਵਟ ਐਵਰ ਅਥੋਰਿਟੀਜ਼ ਨੇ ਉਹਨਾਂ ਨੂੰ ਡਿਸਾਈਡ ਕਰਨੇ ਚਾਹੀਦੇ ਆ। ਸੋ ਆਪਾਂ ਜੋ ਇੰਟਰੋਡਕਸ਼ਨ ਦੇ ਵਿੱਚ ਗਿਆ ਸੀ ਲਾਈਕ ਕਿ ਹਾਂ ਉਹਨਾਂ ਨੂੰ ਫਰੀਡਮ ਵੀ ਹੋਣੀ ਚਾਹੀਦੀ ਹੈ, ਬਟ ਇਹਦੀਆਂ ਥੋੜ੍ਹੀਆਂ ਡਾਊਨ ਸਾਈਡਸ ਵੀ ਨੇ, ਤਾਂ ਇਟ ਮੀਨਸ ਆਪਾਂ ਪਰੂਫ ਕਰਤਾ ਕਿ ਇਹ ਫਰੀਡਮ ਇਸ ਕਰਕੇ ਹੋਣੀ ਚਾਹੀਦੀ ਆ, ਡਾਊਨ ਸਾਈਡਸ ਨੇ ਜਿਹੜੀਆਂ ਉਹ ਇਸ ਲਈ ਅਸੀਂ ਕੰਸੀਡਰ ਕਰਦੇ ਹਾਂ, ਅਤੇ ਕੰਕਲੂਜਨ ਵੀ ਆਪਣਾ ਫੁੱਲੀ ਉਸ ਚੀਜ਼ ਨੂੰ ਸਪੋਰਟ ਕਰ ਰਿਹਾ ਕਿ ਹਾਂ ਅਸੀਂ ਮੰਨਦੇ ਹਾਂ ਫਰੀਡਮ, ਦਿਸ ਇਜ਼ ਦਾ ਫੰਡਾਮੈਂਟਲ ਰਾਈਟ, ਐਵਰੀਬਡੀ ਹੈਵ ਅ ਰਾਈਟ ਟੂ ਇੰਜੋਏ ਇਟ, ਬਟ ਦੇ ਆਰ ਸਰਟਨ ਰੂਲਸ ਐਂਡ ਰੈਗੂਲੇਸ਼ਨ, ਸੋ ਬਿਕੋਜ਼ ਆਰਟਿਸਟ ਪਲੇਇੰਗ ਵੈਰੀ ਇੰਪੋਰਟੈਂਟ ਰੋਲ ਇਨ ਦਾ ਸੋਸਾਇਟੀ। ਸੋ ਆਈ ਹੋਪ ਯੂ ਅੰਡਰਸਟੈਂਡ ਹਾਊ ਟੂ ਡਿਵੈਲਪ ਯੂਰ ਆਈਡੀਆਜ਼। ਅਗੇਨ ਆਈ ਵਿਲ ਸੇ ਦੈਟ ਯੂ ਮਸਟ ਥਿੰਕ ਅਬਾਊਟ ਜਸਟ ਸਿੰਪਲ ਆਈਡੀਆਜ਼, ਸੋ ਐਂਡ ਟਰਾਈ ਟੂ ਥਿੰਕ ਅਬਾਊਟ ਦੈਮ ਐਂਡ ਟਰਾਈ ਟੂ ਪ੍ਰੂਵ ਦੈਮ। ਇਫ ਯੂ ਹੈਵ ਐਨੀ ਪ੍ਰੋਬਲਮ ਯੂ ਕੈਨ ਰਾਈਟ ਡਾਊਨ ਇਨ ਦਾ ਕਮੈਂਟ ਬੋਕਸ, ਆਈ ਵਿਲ ਐਪਰੀਸ਼ੀਏਟ ਇਟ। ਥੈਂਕ ਯੂ।